वाहिगुरु जी का खालसा वाहिगुरु जी की फतेह। धन धन बाबा आनंद सिंह जी पत्तोगी पिंड विराजमान हैं। पूर्णमासी का दिन नेड़े आने वाला है। हर रोज रात नूं दीवान सजदा है, संगत भी बहुत जुड़ती है। जिस दिन पूर्णमासी का दिन आया, कथा कीर्तन का निरंतर प्रवाह चल पिया। बेअंत संगत आ रही है अते गुरु नानक दे दरबार विच हो रही अमृत वर्खा का आनंद माण रही है। सेवादार अते पैरे वाले सारे आपो अपनी सेवा विच तत्पर खड़े हैं अते हमेशा तन मन धन करके वध चढ़ के सेवा करते हैं। कीर्तन हो रहा है, बाबा जी अडोल समाधि विच बैठे हैं। इन्ने नूं सधारण जिहे कपड़िया वाला एक आदमी दीवान विच आया, गुरु साहबां अगे नमस्कार कीती अते संगत विच बैठ के उच्ची उच्ची रोण लगा। उस आदमी दी रोण दी आवाज बाबा जी दे कन्नां तक पहुंची। बाबा जी ने नेत्र खोले ते थोड़ा जिहा पिछे वल नूं तक के पुछया, भाई कौन है तू, कित्थों आया है? ओह आदमी कहिंदा, जी मेरा नाम है राम दित्ता, मैं नाल दे पिंड तो आया हूं। बाबा जी कहंदे, तेनू की दुख है, तू क्यों रोंदा है? ओह आदमी कहन लगा, जी मैं बहुत गरीब हाँ, बड़ी मुश्किल नाल बच्चों का पालन पोषण करता हाँ। अज मेरी लड़की दी शादी है, उसनू व्याहन लई घर बरात आई हुई है। लड़के वाले 25 बंदे कह के 100 बंदे नू बरात विच ले आए हन। बाबा जी मैं ता 25 बंदियां दी रोटी दा प्रबंध ही बड़ी मुश्किल नाल कीता सी, हुण मैं की करां? इन्ना कह के ओह रोण लगा ते कहंदा, बाबा जी मैं आप जी दी बहुत उपमा सुनी है, बेइज्जती तो डरदा मैं आप जी दी सरन विच आया हाँ। आप जी मेरे गरीब ते कृपा करो, मेरी लाज रखो। हुण बाबा जी मेहर दे घर विच आए ते बचन करन लगे, भलिया रो ना, कोई भी काम करन तो पहला गुरु नानक पातशाह दा ओट आसरा लैना बहुत जरूरी है, फिर कारज दे विच कोई भी विघन नहीं पैंदा। सतगुर आप अगे होके वरतदे हन, कीता लोड़िया कम सो हर पह आखी है, कारज दे सवार सतगुर सच साखी है। ओह आदमी बहुत उदास होया हाथ जोड़ी संगत विच खड़ा है। बाबा जी उसनू पुछन लगे, हुण की चाहुंदा है? ओह आदमी बाबा जी नू बेनती करन लगा, बाबा जी तुसी कृपा करो, मेरी गरीब दी लाज रखो। हुण बाबा जी मेहर दे घर विच आए अते अपना गल वाला परना ला के राम दित्ता नू दे दित्ता, नाल ही उसनू बचन कीता, जा यह कपड़ा प्रशादे दे उपर दे देना अते गुरु नानक पातशाह दा नाम लैके वरतौंदे जाना, फिर कपड़ा चुक के देखना नहीं कि पिछे किन्ना को रह गया है। तिचर मूल ना थोड़िंदो, जिचर आप कृपाल, शब्द अखुट बाबा नानका, खाए खर्च धन माल। राम दित्ता बाबा जी तो बख्शिश गल वाला परना प्राप्त करके बहुत ही खुश होया अते जिस तरह बाबा जी ने बचन कीता उसे तरह ही प्रशादा वरताया। 100 बंदा बरात दा अते 50 बंदे घर दे, कुल 150 बंदे ने रज के प्रशादा छकिया, फिर भी प्रशादे दी तोट ना आई। जिसनू भी इस गल बारे पता लगा ओह सुन के हैरान हो गया अते बाबा जी दी उपमा कीते बिना ना रह सकिया। उधर राम दित्ता दे जान तो बाद बाबा जी संगत विच बचन करन लगे, भाई कोई भी कारज होवे दुनियावी जां परमार्थ दा, कारज शुरू करन तो पहला गुरबाणी दा ओट आसरा लैके गुरु नानक पातशाह अगे अरदास जरूर करे, फिर गुरु जी किसी भी कारज विच बिघन नहीं पैण दिंदे। पर फिर भी असीं गृहस्थी हाँ,
ਭੁੱਲਣਹਾਰ ਹਾਂ। ਘਰਾਂ ਵਿੱਚ ਕਈ ਤਰ੍ਹਾਂ ਦੇ ਵਿਘਨ ਪੈ ਜਾਂਦੇ ਹਨ, ਉਸ ਸਮੇਂ ਵੀ ਘਬਰਾਉਣ ਦੀ ਲੋੜ ਨਹੀਂ। ਬਾਬਾ ਜੀ ਸਮੱਤ ਬਖਸ਼ਦੇ ਸਨ। ਜਪਜੀ ਸਾਹਿਬ ਦੀ ਬਾਣੀ ਦਾ ਓਟ ਆਸਰਾ ਲੈਣ ਨਾਲ ਗੁਰੂ ਨਾਨਕ ਪਾਤਸ਼ਾਹ ਸਾਰੇ ਕਾਰਜ ਰਾਸ ਕਰ ਦਿੰਦੇ ਹਨ। ਜਿਸ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਾ ਲੈਣਾ ਜੀ ਨੂੰ ਗੁਰਗੱਦੀ ਦੀ ਬਖਸ਼ਿਸ਼ ਕੀਤੀ ਸੀ, ਉਸ ਸਮੇਂ ਗੁਰੂ ਜੀ ਨੇ ਇਹ ਬਚਨ ਕੀਤਾ ਸੀ ਕਿ ਸੰਗਤ ਵਿੱਚ ਸਾਡਾ ਇੱਕ ਬਚਨ ਸੁਣਾ ਦਿਓ। ਸ਼੍ਰੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਹੱਥ ਜੋੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਣ ਲੱਗੇ, ਜੀ ਕਰੋ ਹੁਕਮ। ਗੁਰੂ ਜੀ ਕਹਿੰਦੇ, ਸੰਗਤ ਵਿੱਚ ਕਹਿ ਦਿਓ ਕਿ ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ, ਉਸ ਦੇ ਅਸੀਂ ਨੇੜੇ ਹੋ ਕੇ ਵਰਤਾਂਗੇ। ਜਦੋਂ ਬਾਬਾ ਈਸ਼ਰ ਸਿੰਘ ਜੀ ਨੇ ਨਾਨਕਸਰ ਠਾਠ ਦੀ ਸੇਵਾ ਕਰਵਾਈ, ਬਾਬਾ ਜੀ ਨੇ ਕਿਤੇ ਵੀ, ਚਾਹੇ ਉਹ ਸੱਚਖੰਡ ਹੋਵੇ ਜਾਂ ਸਰੋਵਰ ਦੀ ਸੇਵਾ, ਜਿੱਥੇ ਵੀ ਸੇਵਾ ਹੋਣੀ ਉੱਥੇ ਪਹਿਲਾਂ ਗੁਰੂ ਦਾ ਓਟ ਆਸਰਾ ਲੈਣਾ, ਪਹਿਲਾਂ ਪਾਠ ਪ੍ਰਕਾਸ਼ ਕਰਨੇ, ਫਿਰ ਸੇਵਾ ਸ਼ੁਰੂ ਕਰਵਾਉਣੀ ਤੇ ਬਚਨ ਕਰਨਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਸੇਵਾ ਹੈ, ਗੁਰੂ ਜੀ ਨੇ ਆਪ ਹੀ ਮੂਹਰੇ ਲੱਗ ਕੇ ਕਰਵਾ ਲੈਣੀ ਹੈ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਰਹਿਣਾ। ਇੱਕ ਵਾਰ ਇੱਕ ਮਹਾਂਪੁਰਖਾਂ ਕੋਲ ਇੱਕ ਆਦਮੀ ਆਇਆ। ਉਸਨੇ ਆ ਕੇ ਉਹਨਾਂ ਕੋਲ ਬੇਨਤੀ ਕੀਤੀ, ਜੀ ਮੈਂ ਆਪਣੀ ਦੁਕਾਨ ਦੀ ਨੀਂਹ ਤੁਹਾਡੇ ਤੋਂ ਰਖਾਉਣੀ ਹੈ, ਤੁਸੀਂ ਰੱਖ ਦਿਓ। ਆ ਮੈਂ 5 ਇੱਟਾਂ ਲੈ ਕੇ ਆਇਆ ਹਾਂ, ਇਸ ਤੇ ਚਾਕ ਨਾਲ ਵਾਹਿਗੁਰੂ ਲਿਖ ਦਿਓ ਅਤੇ ਕੱਲ ਨੂੰ ਤੁਸੀਂ ਅਰਦਾਸ ਕਰਕੇ ਨੀਂਹ ਰੱਖ ਦਿਓ। ਉਹ ਮਹਾਂਪੁਰਖ ਕੁਝ ਹੈਰਾਨ ਹੋ ਕੇ ਉਸ ਆਦਮੀ ਵੱਲ ਦੇਖਣ ਲੱਗੇ। ਉਸ ਆਦਮੀ ਨੇ ਫਿਰ ਬੇਨਤੀ ਕੀਤੀ, ਜੀ ਮੇਰੀ ਦੁਕਾਨ ਦੀ ਨੀਂਹ ਰੱਖ ਦਿਓ। ਉਹ ਮਹਾਂਪੁਰਖ ਉਸਨੂੰ ਨਿਮਰਤਾ ਵਿੱਚ ਬਚਨ ਕਰਨ ਲੱਗੇ, ਭਲਿਆ ਤੂੰ ਸਾਨੂੰ ਦੱਸ ਦੇ ਕਿੱਥੇ ਵਾਹਿਗੁਰੂ ਲਿਖਣਾ ਹੈ, ਅਸੀਂ ਲਿਖ ਦਿੰਦੇ ਹਾਂ। ਕੀ ਅਰਦਾਸ ਕਰਨੀ ਹੈ, ਅਸੀਂ ਉਹ ਵੀ ਕਰ ਦਿੰਦੇ ਹਾਂ, ਪਰ ਇੱਕ ਬਚਨ ਹੈ, ਜੇ ਤੂੰ ਸਾਡਾ ਮੰਨ ਲਏ ਤਾਂ ਠੀਕ ਹੈ। ਉਹ ਕਹਿੰਦਾ, ਜੀ ਦੱਸੋ ਉਹ ਕੀ। ਮਹਾਂਪੁਰਖ ਕਹਿੰਦੇ, ਜੇ ਥੋੜੇ ਦਿਨ ਰੁਕ ਕੇ ਦੁਕਾਨ ਦੀ ਨੀਂਹ ਰੱਖੋਗੇ ਤਾਂ ਠੀਕ ਹੈ। ਉਹ ਆਦਮੀ ਕਹਿੰਦਾ, ਜੀ ਇਸ ਨਾਲ ਕੀ ਹੋਵੇਗਾ। ਉਹ ਮਹਾਂਪੁਰਖ ਕਹਿੰਦੇ, ਇਹਨਾਂ ਥੋੜੇ ਦਿਨਾਂ ਵਿੱਚ ਸਾਰਾ ਪਰਿਵਾਰ ਰਲ ਕੇ 101 ਪਾਠ ਜਪਜੀ ਸਾਹਿਬ ਦੇ ਕਰ ਦੇਵੋ। ਜੇਕਰ ਕੁਝ ਦਿਨ ਪਾਠ ਕਰਕੇ ਨੀਂਹ ਰੱਖੋਗੇ, ਉਸ ਨਾਲ ਇੱਕ ਤਾਂ ਤੁਹਾਡੇ ਕੰਮ ਵਿੱਚ ਆਉਣ ਵਾਲੇ ਸਮੇਂ ਵਿੱਚ ਜੋ ਕੋਈ ਰੁਕਾਵਟ ਆਉਣੀ ਸੀ ਉਹ ਨਹੀਂ ਆਵੇਗੀ, ਅਤੇ ਦੂਸਰਾ ਜਦੋਂ ਤੁਸੀਂ ਨੀਂਹ ਰੱਖਣੀ ਹੈ, ਜੇਕਰ ਪਹਿਲਾਂ ਗੁਰੂ ਸਾਹਿਬਾਂ ਦਾ ਓਟ ਆਸਰਾ ਤੱਕੋਗੇ ਤਾਂ ਜਿਸ ਦਿਨ ਨੀਂਹ ਰੱਖਣੀ ਹੈ ਉਸ ਦਿਨ ਕੇਵਲ ਠੇਕੇਦਾਰ ਮਜ਼ਦੂਰ ਆਦਿਕ ਹੀ ਤੁਹਾਡੀ ਨੀਂਹ ਨਹੀਂ ਰੱਖਣਗੇ, ਬਲਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਵੀ ਗੁਪਤ ਰੂਪ ਵਿੱਚ ਤੁਹਾਡੀ ਦੁਕਾਨ ਦੀ ਨੀਂਹ ਰੱਖਣ ਪਹੁੰਚ ਜਾਣਗੀਆਂ। ਉਸ ਆਦਮੀ ਨੇ ਮਹਾਂਪੁਰਖਾਂ ਦਾ ਬਚਨ ਮੰਨ ਕੇ ਇਸੇ ਤਰ੍ਹਾਂ ਹੀ ਕੀਤਾ। ਇੱਕ ਵਾਰ ਗਿਆਨੀ ਠਾਕੁਰ ਸਿੰਘ ਜੀ ਕੋਲ ਕਿਸੇ ਨੇ ਬੇਨਤੀ ਕੀਤੀ, ਜੀ ਕੰਮ ਕਾਰ ਢਿੱਲਾ ਜਿਹਾ ਹੀ ਚੱਲਦਾ ਹੈ, ਕੋਈ ਸੌਖਾ ਜਿਹਾ ਜਾਪ ਦੱਸ ਦਿਓ, ਦੁਕਾਨ ਤੇ ਵੀ ਪੜ੍ਹੀ ਜਾਇਆ ਕਰੀਏ। ਗਿਆਨੀ ਜੀ ਕਹਿੰਦੇ, 125,000 ਜਾਪ ਇਸ ਪੰਕਤੀ ਦਾ ਕਰ ਲਵੋ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਤਾਏ, ਸਭ ਥਾਈਂ ਹੋਏ ਸਹਾਏ। ਉਸਨੇ 7 ਬਚਨ ਕਿਹਾ। ਕੁਝ ਸਮੇਂ ਬਾਅਦ ਜਦੋਂ ਫਿਰ ਉਹ ਗਿਆਨੀ ਜੀ ਨੂੰ ਮਿਲਿਆ ਤਾਂ ਉਸਨੇ ਦੱਸਿਆ, ਕਹਿੰਦਾ, ਜੀ ਜਿਹੜਾ ਤੁਸੀਂ ਜਾਪ ਦੱਸਿਆ ਸੀ ਉਸ ਪੰਕਤੀ ਦਾ ਜਾਪ ਤਾਂ ਮੈਂ 1,000,000 ਵਾਰ ਕਰ ਚੁੱਕਾ ਹਾਂ। ਗਿਆਨੀ ਜੀ ਨੇ ਉਸਨੂੰ ਪੁੱਛਿਆ, ਉਹ ਕਿਵੇਂ? ਉਹ ਕਹਿੰਦਾ, ਜੀ ਇਸ ਜਾਪ ਦਾ ਸਦਕਾ ਮੇਰੇ ਸਾਰੇ ਕਾਰਜ ਰਾਸ ਆ ਗਏ, ਲਹਿਰਾਂ ਬਹਿਰਾਂ ਹੀ ਹੋ ਗਈਆਂ, ਹੁਣ ਇਹੀ ਜਪੀ ਜਾਈਦਾ ਹੈ ਬਸ। ਇੱਕ ਵਾਰ ਫਿਰ ਕਿਸੇ ਸਿੰਘ ਨੇ ਬੇਨਤੀ ਕੀਤੀ, ਜੀ ਬਹੁਤ ਸਮਾਂ ਹੋ ਗਿਆ, ਇੱਕ ਕਾਰਜ ਸਿਰੇ ਹੀ ਨਹੀਂ ਚੜ ਰਿਹਾ। ਉਹ ਕਹਿੰਦੇ, ਕੜਾਹ ਪ੍ਰਸ਼ਾਦ ਤਿਆਰ ਕਰਕੇ 3 ਵਾਰ ਆਨੰਦ ਸਾਹਿਬ ਦਾ ਪਾਠ ਕਰ ਦੇਵੋ, ਸਾਰੇ ਕਾਰਜ ਰਾਸ ਹੋ ਜਾਣਗੇ। ਸੋ ਗੁਰੂ ਦਾ ਨਾਮ ਜਪਣ ਵਾਲੇ ਮਹਾਂਪੁਰਖ ਤਾਂ ਹਮੇਸ਼ਾ ਗੁਰੂ ਦੇ ਨਾਮ ਦਾ ਹੀ ਆਸਰਾ ਦਿੰਦੇ ਹਨ,
किसे गलत राह ते नहीं तोरदे। जेकर असी भी गुरु जी नूं मूहरे रख के गुरु दा ओट आसरा तक के हर काम करिए तां गुरु जी साढ़े सारे कार्ज रास कर दिंदे हन। वाहिगुरु जी का खालसा, वाहिगुरु जी की फतेह।